ਸਾਢੇ 15 ਸਾਲ ਦੀ ਲੜਕੀ ਦੇ ਨਾਲ ਗੈਂਗ ਰੇਪ ਕੀਤਾ ਗਿਆ। ਕੁੜੀ ਦੇ ਤਾਏ ਦੇ ਮੁੰਡੇ ਨੇ ਹੱਦਾਂ ਪਾਰ ਕੀਤੀਆਂ ਨੇ। ਆਪਣੇ ਦੋਸਤਾਂ ਦੇ ਨਾਲ ਮਿਲ ਕੇ ਆਪਣੀ ਹੀ ਰਿਸ਼ਤੇ 'ਚ ਲੱਗਦੀ ਭੈਣ ਦੇ ਨਾਲ ਦੁਸ਼ਕਰਮ ਕੀਤਾ ਗਿਆ। ਲੜਕੀ ਨੂੰ ਹੌਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਹਿਲਾਂ ਉਹ ਅਨਫਿੱਟ ਸੀ ਅਤੇ ਹੁਣ ਪੁਲਿਸ ਦੇ ਵੱਲੋਂ ਉਸਦੇ ਬਿਆਨ ਲਿਖੇ ਜਾ ਰਹੇ ਨੇ। ਮਾਮਲਾ ਅੰਮ੍ਰਿਤਸਰ ਦੇ ਮਜੀਠਾ ਤੋਂ ਸਾਹਮਣੇ ਆਇਆ। ਜੂਸ ਦੇ ਵਿੱਚ ਕੁਝ ਨਸ਼ੀਲੀ ਚੀਜ਼ ਮਿਲਾਈ ਗਈ, ਜਿਸ ਤੋਂ ਬਾਅਦ ਲੜਕੀ ਬੇਹੋਸ਼ ਹੋ ਗਈ। ਫਿਰ ਇਹਨਾਂ ਤਿੰਨਾਂ ਨੇ ਵਾਰੋ ਵਾਰੀ ਹੱਦਾਂ ਪਾਰ ਕੀਤੀਆਂ। ਲੜਕੀ ਦੀ ਹਾਲਤ ਗੰਭੀਰ ਹੋਣ ਦੇ ਚੱਲਦੇ ਉਸਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹੌਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸਦਾ ਇਲਾਜ ਕੀਤਾ ਜਾ ਰਿਹਾ। ਅੰਮ੍ਰਿਤਸਰ ਦੇ ਹਲਕਾ ਮਜੀਠਾ ਦਾ ਇਹ ਪੂਰਾ ਮਾਮਲਾ ਹੈ। ਉੱਥੇ ਹੀ ਥਾਣਾ ਮਜੀਠਾ ਦੀ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ਿਕਾਇਤ ਆਈ ਸੀ ਅਤੇ ਹੁਣ ਲੜਕੀ ਦੇ ਬਿਆਨ ਲਿਖੇ ਜਾ ਰਹੇ ਨੇ, ਜਿਸ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਸਾਢੇ 15 ਸਾਲ ਦੀ ਇਹ ਲੜਕੀ ਹੈ। ਤਾਏ ਦੇ ਮੁੰਡੇ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਆਪਣੇ ਹੀ ਰਿਸ਼ਤੇ ਦੇ ਵਿੱਚ ਲੱਗਦੀ ਭੈਣ ਦੇ ਨਾਲ ਇਹ ਸਾਰੀਆਂ ਹੱਦਾਂ ਪਾਰ ਕੀਤੀਆਂ ਨੇ, ਦੁਸ਼ਕਰਮ ਕੀਤਾ ਗਿਆ। ਲੜਕੀ ਨੂੰ ਹੌਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸਦਾ ਮੈਡੀਕਲ ਕੀਤਾ ਜਾ ਰਿਹਾ ਹੈ। ਤਾਂ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਨਾਮ ਮੇਰਾ ਚਰਨਦੀਪ ਸਿੰਘ ਹੈ, ਪਿੰਡ ਮੇਰਾ ਮਜੀਠੇ ਲਾਗੇ ਜਲਾਲਪੁਰਾ। ਹਾਂਜੀ, ਗੱਲ ਭਾਜੀ ਸਾਡੀ, ਮੇਰਾ ਮੈਂ ਨਾ ਕੁੜੀ ਦਾ ਮਾਮਾ ਲੱਗਦਾ, ਸਾਡੀ ਕੁੜੀ ਨਾਲ ਨਾ ਬਲਾਤਕਾਰ ਹੋਇਆ। ਹਾਂਜੀ, ਕੁੜੀ ਕਿੰਨੇ ਸਾਲਾਂ ਦੀ ਸੀ, ਕਿੰਨੇ ਨੇ ਕੀਤਾ, ਕਦੋਂ ਪਤਾ ਲੱਗਾ? 15.5 ਸਾਲ ਦੀ ਕੁੜੀ ਹੈ ਸਰ। ਹਾਂਜੀ, ਅਤੇ ਤਿੰਨਾਂ ਮੁੰਡਿਆਂ ਨੇ ਗਲਤ ਕੀਤਾ ਉਹਦੇ ਨਾਲ, ਉਹਨਾਂ ਦੇ ਵਿੱਚ ਇੱਕ ਮੁੰਡਾ ਉਹਦੇ ਸਕੇ ਤਾਏ ਦਾ। ਹਾਂਜੀ, ਹਾਂਜੀ ਸਰ, ਕੀਤੀ ਅਤੇ ਪਰ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ, ਸਗੋਂ SHO ਸਾਹਿਬ ਆਪ ਉੱਥੇ ਹੋਸਪਿਟਲ ਆ ਕੇ ਨਾ ਹੜ ਕੋ ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਵੀ ਤੁਸੀਂ ਲਿਖੋ ਇੱਥੇ, ਇੱਥੇ ਸਾਈਨ ਕਰੋ। ਉਹਨਾਂ ਲਿਖਾਇਆ ਵੀ ਸਾਡੀ ਕੁੜੀ ਨਹੀਂ ਹਲੇ ਠੀਕ, ਬਿਆਨ ਦੇਣ ਦੀ ਹਾਲਤ 'ਚ ਨਹੀਂ ਆ, ਅਤੇ ਅਸੀਂ ਬਾਅਦ ਵਿੱਚ ਜਦੋਂ ਕੁੜੀ ਸਹੀ ਹੋਊਗੀ ਅਸੀਂ ਫਿਰ ਬਿਆਨ ਦੇਵਾਂਗੇ। ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਸਾਡੇ ਕੋਲ, ਮਜੀਠਾ ਥਾਣਾ, ਬਹੁਤ ਜ਼ਿਆਦਾ ਧੱਕਾ ਭਾਜੀ। ਪ੍ਰਸ਼ਾਸਨ ਕੋਲ ਸਰ ਇਹ ਮੰਗਦੇ ਹਾਂ ਵੀ ਨਿਆਂ ਕੀਤਾ ਜਾਵੇ, ਅਤੇ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਸਰ। ਸਾਡੀ ਦੋਤੀ ਆ, ਮੇਰੀ ਨਨਾਣ ਦੀ ਬੇਟੀ, ਉਹਦੇ ਨਾਲ ਬਹੁਤ ਗਲਤ ਹੋਇਆ ਵਾ, ਬਲਾਤਕਾਰ ਹੋਇਆ ਉਹਦੇ ਨਾਲ, ਉਹ ਨਾ ਖੁਦ ਦੀ ਲੈਣ ਵਾਲੀ ਆ ਮਜੀਠਾ। ਕਿੰਨੀ ਉਮਰ ਹੈ? 15.5 ਸਾਲ। ਇਹ ਨਾਗ ਕਲਾਂ ਹੋਇਆ ਵਾ। ਕਿੰਨੇ ਜਾਣੇ ਸੀ? 3 ਜਾਣੇ ਸੀਗੇ। ਉਹਦੇ ਤਾਇਆ ਜੀ ਦੀ ਬੇਟੀ ਉਹਨੂੰ ਆਵਾਜ਼ ਮਾਰ ਕੇ ਲੈ ਗਈ ਆ ਘਰੋਂ, ਬਾਅਦ ਵਿੱਚ ਉਹਨੂੰ ਜੂਸ ਪਿਆਇਆ ਵਾ, ਜੂਸ ਦੇ ਵਿੱਚ ਉਹਨੂੰ ਕੁਛ ਦਿੱਤਾ ਵਾ, ਫਿਰ ਉਹਦੇ ਤਾਇਆ ਦੇ ਬੇਟੇ ਨੇ ਨਾਲ ਦੋ ਹੋਰ ਸੀਗੇ ਮੁੰਡੇ, ਉਹਨਾਂ ਨੇ ਇਹਦਾ ਰੇਪ ਕੀਤਾ ਆ। ਬਾਅਦ ਵਿੱਚ ਕੁੜੀ ਨੂੰ ਘਰ ਛੱਡ ਗਏ ਆ, ਅਤੇ ਉਹਦੀ ਕੁੜੀ ਦੀ ਮਾਂ ਨੂੰ ਕਹਿੰਦੇ ਆ ਕਿ ਕੁੜੀ ਠੀਕ ਨਹੀਂ, ਉਹਨੂੰ ਚੱਕਰ ਆਉਣ ਡੇ, ਗਰਮੀ ਬੜੀ ਆ। ਅਤੇ ਕੁੜੀ ਦੀ ਮਾਂ ਨੇ ਮੰਨ ਲਿਆ ਕਿ ਹਾਂ ਗਰਮੀ ਚਲੋ ਆ ਰਹੇ ਹੋਣਗੇ ਚੱਕਰ। ਕੁੜੀ ਦੀ ਮਾਂ ਨੇ ਪਹਿਲਾਂ ਗੌਰ ਨਹੀਂ ਕੀਤੀ, ਉਹਨੂੰ ਦਵਾਈ ਦਾਰੂ ਲੈ ਕੇ ਦਿੱਤਾ ਵਾ, ਅਤੇ ਬਾਅਦ ਵਿੱਚ ਉਹ ਸਾਡੇ ਕੋਲ ਆ ਗਈ ਆ। ਅਤੇ ਪੁਲਿਸ ਨੂੰ ਕੰਪਲੇਂਟ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਗੋਂ ਬੋਲਦੇ ਆ ਕਿ ਸਾਨੂੰ ਪ੍ਰੈਸ਼ਰ ਬੜਾ ਵਾ, ਸਾਨੂੰ ਸਿਫਾਰਿਸ਼ ਪਾ ਦਿੱਤੀ ਆ, ਅਸੀਂ ਤੁਹਾਡਾ ਹੱਲ ਨਹੀਂ ਕਰ ਸਕਦੇ, ਕੁਛ ਵੀ ਦਿਨ ਲੱਗਣਗੇ, ਥੋੜ੍ਹੇ ਦਿਨ ਲੱਗਣਗੇ। ਇਹ ਤਾਂ ਸਾਨੂੰ ਪਤਾ ਨਹੀਂ ਉਹਨਾਂ ਕਿੰਨਾ ਦੀ ਸਿਫਾਰਿਸ਼ ਪਾਈ ਹੈ। ਮੈਨੂੰ ਇਹ ਸਾਲਾਂ ਦਾ ਨਹੀਂ ਪਤਾ, ਉਹ ਤਾਂ ਮਤਲਬ ਹੈ ਜਵਾਨ ਨੇ ਮੁੰਡੇ। ਸਾਡੀ ਕੁੜੀ 15 ਸਾਲ ਦੀ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਸਾਨੂੰ ਇਨਸਾਫ ਚਾਹੀਦਾ ਵਾ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਖੁੱਲ੍ਹੇਆਮ ਨਹੀਂ ਹੋਣੇ ਚਾਹੀਦੇ ਤਾਂ ਕਿ ਗਾਂ ਕਿਸੇ ਹੋਰ ਨਾਲ ਇਹ ਕੰਮ ਨਾ ਹੋਵੇ। ਇੱਥੇ ਤੁਸੀਂ ਕਿੱਥੇ ਦਾਖਲ ਕਰਾਇਆ ਹੈ ਕੁੜੀ? ਸ੍ਰੀ ਗੁਰੂ ਨਾਨਕ ਹੋਸਪਿਟਲ। ਇੱਥੇ ਡਾਕਟਰਾਂ ਨੇ ਕੀ ਕਿਹਾ? ਡਾਕਟਰ ਟ੍ਰੀਟਮੈਂਟ ਕਰਦੇ ਪਏ ਨੇ। ਅੱਛਾ ਜੀ, ਅਤੇ ਇਹ ਮੈਡੀਕਲ ਰਿਪੋਰਟ ਆਈ ਹੈ? ਮੈਡੀਕਲ ਰਿਪੋਰਟ ਆ ਗਈ ਹੈ। ਉਹਦੇ ਵਿੱਚ ਕੀ ਆਇਆ? ਉਹਦੇ ਵਿੱਚ ਜੋ ਵੀ ਉਹਨਾਂ ਨੇ ਕੀਤਾ ਉਹ ਸਭ ਕੁਛ ਆ ਗਿਆ। ਬਲਾਤਕਾਰ ਉਹਦੇ ਵਿੱਚ ਆਇਆ? ਹਾਂਜੀ। ਅੱਛਾ, ਪਰ ਫਿਰ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ, ਸਾਡੀ ਧੀ ਨੂੰ ਇਨਸਾਫ ਮਿਲੇ। ਦੇਖੋ, ਮੈਂਟਲੀ ਐਬਸੈਂਟ ਹੋ ਚੁੱਕੀ ਹੈ ਥੋੜ੍ਹੀ? ਹਾਂਜੀ। ਕਿੰਨੇ ਤਰੀਕ ਦਾ ਵਕਤ ਹੈ? 30-31 ਤਰੀਕ 'ਤੇ ਕੰਮ ਹੋਇਆ ਵਾ। ਤੁਹਾਨੂੰ ਕਦੋਂ ਪਤਾ ਲੜਕੀ ਨੇ ਦੱਸਿਆ ਜੀ? ਸਾਨੂੰ 4 ਤਰੀਕ 'ਤੇ ਲੜਕੀ ਨੇ ਦੱਸਿਆ ਵਾ। ਅਤੇ ਹਜੇ ਤੱਕ 10-11 ਤਰੀਕ 12 ਤਰੀਕ ਤੁਹਾਨੂੰ ਹਜੇ ਤੱਕ ਇਨਸਾਫ ਕੋਈ ਨਹੀਂ ਮਿਲਿਆ? ਕੁਛ ਨਹੀਂ ਮਿਲਿਆ, ਨਾ ਉਹਨਾਂ ਨੂੰ ਫੜ ਰਹੇ ਆ, ਨਾ ਕੋਈ ਕੁਛ ਕਹਿ ਰਿਹਾ। ਉੱਪਰੋਂ ਥਾਣੇ ਵਾਲੇ ਕਈ ਜਾ ਰਹੇ ਆ, ਸਾਨੂੰ ਪ੍ਰੈਸ਼ਰ ਬੜਾ ਵਾ, ਹਜੇ ਆਪਾਂ ਕੁਛ ਨਹੀਂ ਕਰ ਸਕਦੇ। ਅੱਛਾ, ਵੀ ਕਹਿ ਰਹੇ ਆ ਵੀ ਸਾਨੂੰ ਪ੍ਰੈਸ਼ਰ ਬਹੁਤ ਆ? ਹਾਂਜੀ। ਵੀ ਉੱਤੋਂ ਸਿਫਾਰਿਸ਼ ਆਈ ਉਹਨਾਂ ਦੀ ਕੋਈ? ਹਾਂਜੀ, ਉਹ ਥਾਣੇ ਵਾਲੇ ਕਹਿ ਰਹੇ ਆ। ਹਾਂਜੀ, ਓਕੇ। ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਕੱਲ੍ਹ ਅਸੀਂ ਫਿਰ ਲੜਕੀ ਦੀ ਸਟੇਟਮੈਂਟ ਲੈਣ ਜਾਣਾ ਵਾ, ਅਤੇ ਤਫਤੀਸ਼ ਚੱਲ ਰਹੀ ਆ। ਜੋ ਅਸਲ ਹਾਲਾਤ ਆਉਣਗੇ ਸਾਹਮਣੇ, ਉਹਦੇ ਮੁਤਾਬਕ ਜਿਹੜੀ ਆ ਉਹ ਕਾਰਵਾਈ ਅਮਲ 'ਚ ਲਿਆਉਂਦੀ ਜਾ ਰਹੀ ਹੈ। ਕਿਹੜਾ ਪਿੰਡ? ਕਿਹੜਾ ਜੀ? ਨਾਗ ਕਲਾਂ ਦਾ ਵਾ। ਅਤੇ ਕੀ ਪਰਿਵਾਰ ਕਿਸ ਤਰ੍ਹਾਂ ਦਾ? ਬੈਕਗਰਾਊਂਡ ਪਰਿਵਾਰ ਦੀ ਕਿਸ ਤਰ੍ਹਾਂ ਦੀ ਮਾੜੀ? ਮੈਂ ਬੈਕਗਰਾਊਂਡ ਬਾਰੇ ਕੁਛ ਕਲੀਅਰ ਨਹੀਂ ਕਰ ਸਕਦਾ, ਕਿਉਂਕਿ ਮੈਂ ਤਾਂ ਹੋਸਪਿਟਲ 'ਚ ਗਿਆ ਸੀ ਲੜਕੀ ਕੋਲ। ਉਹਦਾ ਐਕਸੀਡੈਂਟ ਹੋਇਆ ਵਾ, ਐਕਸੀਡੈਂਟ ਨਾਲ ਕਾਫੀ ਉਹਦੀ ਹਾਲਤ ਖਰਾਬ ਆ, ਅਤੇ ਅਜੇ ਉਹ ਡਾਕਟਰ ਨੇ ਅਨਫਿੱਟ ਦੱਸਿਆ ਸੀ ਉਹਨੂੰ। ਅਤੇ ਕੱਲ੍ਹ ਨੂੰ ਅਸੀਂ ਉਹਨੂੰ ਦੁਬਾਰਾ ਡਾਕਟਰ ਸਾਹਿਬ ਤੋਂ ਓਪੀਨੀਅਨ ਲੈ ਲਈ ਹੈ। ਕੱਲ੍ਹ ਨੂੰ ਅਸੀਂ ਦੁਬਾਰਾ ਉਹਦੀ ਜਾਣਾ, ਉਹਦੇ ਪੁੱਛ ਗਿੱਛ ਕਰਨ ਵਾਸਤੇ। ਇਨਵੈਸਟੀਗੇਸ਼ਨ ਚੱਲ ਰਹੀ ਹੈ ਬਸ। ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਸਖ਼ਤ ਸਜ਼ਾ ਦਿੱਤੀ ਜਾਊਗੀ।